प्यारे विद्यार्थियों, मेरे वालों सारे प्यार भरी सत श्री अकाल। अज असी तीजी गल कहानी का अगला हिस्सा पढ़ांगे। पिछली क्लास के असी पढ़िया कि किस तरह आंदीना नाथ शहर आता है और शहर दियाँ जो कुछ गल्लां हन उसनू पसंद नहीं आउंदियां, खास करके जो शहरां दा रहन सहन है वो उसनू बिल्कुल भी पसंद नहीं आता, क्योंकि शहरां दे विच जो कम खास करके जो फ्लैट बने होंदे हन उन्हां फ्लैटां दा जो रहन सहन है उसनू बिल्कुल भी पसंद नहीं है। वो कहिंदा है कि जिस कोल अपनी धरती है उस कोल अपनी छत नहीं है, तो जिस कोल अपनी छत है तो उस कोल अपनी धरती नहीं है। इस तरह कहिंदा है कि उस आदमी का ही जो जीवन है वो सफल है जिस कोल अपनी धरती होवे और अपना ही अंबर होवे, आकाश होवे, भाव अपनी छत होवे, भाव कि घर अजिहे होने चाहिए हैं जिस दे विच अपना पूरी मालकियत होवे, घर दे विच किसी होर दी मालकियत ना होवे। ते उसने इस तों इलावा किते ना किते इन्हां फ्लैटां नूं बनाउण वालियां दी तारीफ भी कीती है कि जिस तरह जिसने ये नक्शा बनाया है उन्हां नूं शाबाशी दिंदा है कि जेकर ये बालकोनियां ना बणियां हुंदियां तां इन्हां लोकां दा जो जीवन है होर भी ज़्यादा मुश्किलां भरिया होना सी, क्योंकि इन्हां बालकोनियां दे सहारे दे नाल वो कई तरह के काम करते हैं। बालकोनियां राहीं पूरी जो है हवा आर पार हुंदी है, रोशनी हुंदी है और धुप्प दे सर्दियां दे विच भी इन्हां बालकोनियां विच बैठ के धुप्प सेकदे हन शहरां दे लोक, और जो घरां दी इस्त्रियां हन वो इन्हां बालकोनियां दे राहीं ही अपने आस पड़ोस दे नाल गल्लां करदियां हन। उस बालकोनियां विच खड़ी हो के नाले ते वो अपने चीज़ां वस्तां खरीद लैंदियां हन और नाले ही एक दूसरे दे नाल गल्लां बातां करदियां हन। ते इस तरह उन्हें पहली अपनी जो गल दसी है ना तिना विच्चों कि जो उसनू पसंद नहीं आती। तो हुण असी कहानी का अगला हिस्सा शुरू। दीनानाथ मुकली धरती अते खुले अंबरां दे दर्शनां दा आदी सी। दीनानाथ जो है पिंड दा रहण वाला सी, इस करके पिंड दे विच तां पता ही है कि जो अंबर है और धरती है वह खुली हुंदी है। उहदे घर दा वेड़ा अते उस विचों दिसदा अंबर अपने आप विच ही खुले सन, पर जदों घरों बाहर निकलदा विशाल धरती उहदे चुफेरे विछी होई हुंदी अते अथाह अंबर उहदे सिर उत्ते फैलिया हुंदा। उहदी नज़र उरे रह जांदी अते धरती अंबर दा पसारा अगे लंघ जांदा। हुण उहदे मन विच सवाल जागदा कि किते बंदे दे दिल दे खुला जां तंग होण दा संबंध उहनू रोज़ रोज़ दिसदे धरती अंबर दे खुले जां तंग होण नाल तां नहीं। विच की दस्या है कि दीनानाथ सोचदा है कि जिस तरह पिंडां ते शहरां लोकां दे सुभाअ दे विच भी फर्क हुंदा है कि कहिंदा इसदा संबंध इहदे नाल तां नहीं है कि जो घट जगह दे विच रहिंदे हन उन्होंने जो सुभाअ हन वह भी उह जिहे तंग दिले हो जाते हैं, और जो खुलियां जगह ते रहण वाले हन उन्होंने वह भी उन्होंने जो सुभाअ हन खुले दिलों के होंगे। कहिंदे जिस तरह जिवें दोवें दो इक्को जिहे बीआं विच्चों इक नाल गमले विच पैदा होया बूटा ते दूजे नाल धरती विच उगे बूटे दा पासक भी नहीं हुंदा, ओवें ही अतोलवीं धरती ते अनमिनवें अंबर विचकार विकसन वालियां दे दिलां दी रीस धरती ते अंबर नूं फुट्टां गजां विच मिनन वाले लोग भी नहीं कर सकते। भाव कहिंदा कि जिस तरह दो बीज असीं लए, एक बीज नूं असीं गमले विच बीज दित्ता और एक बीज नूं असीं सीधा धरती दे विच खुली जगह दे विच बीज दिता, हुण जो धरती उपर जिहड़ा असीं बीज बीजिया है वह बूटा बहुत चंगी तरह वधे फुलेगा
ਜਦਕਿ ਜੋ ਗਮਲੇ ਦੇ ਵਿੱਚ ਲਗਾਇਆ ਹੈ ਉਸਨੂੰ ਉੱਨੀ ਕੁ ਜਗ੍ਹਾ ਬਹੁਤ ਘੱਟ ਜੀ ਮਿਲਣੀ ਹੈ ਅਤੇ ਜਿਸ ਕਰਕੇ ਉਹ ਜ਼ਿਆਦਾ ਵੱਧਦਾ ਫੁੱਲਦਾ ਨਹੀਂ ਹੈ। ਕਹਿੰਦੇ ਇਸੇ ਤਰ੍ਹਾਂ ਜਿਹੜੇ ਖੁੱਲ੍ਹੇ ਅਸਮਾਨ ਵਿੱਚ ਰਹਿਣ ਵਾਲੇ ਲੋਕ ਹਨ ਉਹਨਾਂ ਦੇ ਜੋ ਦਿਲ ਵੀ ਵੱਡੇ ਹੁੰਦੇ ਹਨ ਅਤੇ ਜਿਹੜੇ ਮਿਨਵੀਆਂ ਤੋਲਵੀਆਂ ਜਗ੍ਹਾ ਵਿੱਚ ਰਹਿੰਦੇ ਹਨ ਉਹਨਾਂ ਦੇ ਦਿਲ ਵੀ ਉਹੋ ਜਿਹੇ ਬਣ ਜਾਂਦੇ ਹਨ। ਉਹਨੂੰ ਰੇਡੀਓ ਉੱਤੇ ਸੁਣੀ ਹੋਈ ਕਿਸੇ ਹਿੰਦੀ ਕਵਿਤਾ ਕਿਸੇ ਦੀ ਹਿੰਦੀ ਕਵਿਤਾ ਯਾਦ ਆ ਗਈ। ਮੇਰੇ ਕਮਰੇ ਦੀ ਖਿੜਕੀ 'ਚੋਂ ਦਿਸਦਾ ਹੈ 5 ਫੁੱਟ ਆਕਾਸ਼, ਭਾਵ ਕਿ ਕਿਸੇ ਕਵੀ ਨੇ ਕਵਿਤਾ ਲਿਖੀ ਜੋ ਸ਼ਹਿਰ ਦਾ ਰਹਿਣ ਵਾਲਾ ਹੋਏਗਾ। ਉਹਨੂੰ ਹੈਰਾਨ ਪਰੇਸ਼ਾਨ ਕਰਨ ਵਾਲੀ ਦੂਜੀ ਗੱਲ ਸੀ ਪਿਛਲੀ ਕਤਾਰ ਦੇ ਹੇਠਲੇ ਫਲੈਟ ਵਿੱਚ ਹੀਰਾ ਲਾਲ ਦੀ ਇੱਕ ਅਜੀਬ ਆਦਤ। ਹੁਣ ਦੇਖੋ ਇਸ ਤੋਂ ਉੱਪਰ ਅਸੀਂ ਪੜ੍ਹਿਆ ਕਿ ਜੋ ਉਸਦੀ ਪਹਿਲੀ ਗੱਲ ਸੀ ਜੋ ਉਸਨੂੰ ਪਸੰਦ ਨਹੀਂ ਸੀ, ਤਿੰਨਾਂ ਗੱਲਾਂ ਵਿੱਚੋਂ ਇਸ ਕਹਾਣੀ ਵਿੱਚ ਤਿੰਨਾਂ ਗੱਲਾਂ ਬਾਰੇ ਹੀ ਗੱਲ ਕੀਤੀ ਗਈ ਹੈ। ਪਹਿਲੀ ਗੱਲ ਉਸਨੂੰ ਸ਼ਹਿਰਾਂ ਦਾ ਜੀਵਨ ਜੋ ਹੈ ਉਹ ਪਸੰਦ ਨਹੀਂ ਸੀ। ਹੁਣ ਅਸੀਂ ਦੂਸਰੀ ਗੱਲ ਬਾਰੇ ਪੜ੍ਹਾਂਗੇ ਕਿ ਦੂਜੀ ਗੱਲ ਉਸਨੂੰ ਕਿਹੜੀ ਜੋ ਹੈ ਅੱਛੀ ਨਹੀਂ ਲੱਗ ਸੀ। ਉਹ ਕਹਿੰਦਾ ਉਹ ਸੀ ਕਿ ਹੀਰਾ ਲਾਲ ਦੀ ਇੱਕ ਅਜੀਬੋ ਗਰੀਬ ਆਦਤ ਸੀ। ਹੁਣ ਕੀ ਆਦਤ ਸੀ ਉਹਦੀ, ਉਹ ਵੇਖਦੇ ਹਾਂ ਅਸੀਂ ਅੱਗੇ ਪੜ੍ਹਦੇ ਹਾਂ। ਫਲੈਟਾਂ ਦੀਆਂ ਇਹਨਾਂ ਦੋਵੇਂ ਕਤਾਰਾਂ ਦੇ ਪਿਛਲੇ ਪਾਸੇ ਇੱਕ ਦੂਜੇ ਵੱਲ ਲੱਗਦੇ ਸਨ। ਵਿਚਕਾਰ ਇੱਕ ਤੰਗ ਪੱਕੀ ਗਲੀ ਸੀ ਜਿਸ ਨੂੰ ਸਰਵਿਸ ਲੇਨ ਆਖਦੇ ਸਨ, ਜੋ ਮਹਿਤਰਾਨੀ ਵਗੈਰਾ ਦੇ ਆਉਣ ਜਾਣ ਲਈ ਸੀ। ਬਾਲਕੋਨੀ ਵਿੱਚੋਂ ਦੀਨਾ ਨਾਗ ਦੀ ਨਜ਼ਰ ਨਾ ਚਾਹੁੰਦਿਆਂ ਨਾ ਚਾਹੁੰਦਿਆਂ ਵੀ ਹੀਰਾ ਲਾਲ ਦੇ ਘਰ ਉੱਤੇ ਪੈ ਜਾਂਦੀ। ਥੋੜ੍ਹੇ ਜਿਹੇ ਖਾਲੀ ਥਾਂ ਤੋਂ ਪਾਰ ਫਲੈਟਾਂ ਦੀ ਇੱਕ ਟੇਢੀ ਕਤਾਰ ਸੀ। ਉਹਦੇ ਕੋਨੇ ਵਾਲੇ ਹੇਠਲੇ ਫਲੈਟ ਵਿੱਚ ਕਿਸੇ ਨੇ ਇੱਕ ਕਮਰੇ ਵਿੱਚ ਦੁਕਾਨ ਖੋਲ੍ਹੀ ਹੋਈ ਸੀ। ਹੀਰਾ ਲਾਲ ਸਵੇਰੇ ਸਵੇਰੇ ਕਾਰ ਵਿੱਚ ਬੈਠਦਾ ਅਤੇ ਉਸ ਦੁਕਾਨ ਤੱਕ ਜਾਂਦਾ। ਦੁਕਾਨਦਾਰ ਕਾਊਂਟਰ ਦੇ ਪਿੱਛੇ ਆ ਕੇ ਉਹਨੂੰ ਕਾਰ ਵਿੱਚ ਬੈਠੇ ਨੂੰ ਸਿਗਰਟਾਂ ਦੀ ਡੱਬੀ ਫੜਾ ਦਿੰਦਾ ਅਤੇ ਪੈਸੇ ਫੜ ਲੈਂਦਾ। ਹੀਰਾ ਲਾਲ ਕਾਰ ਨੂੰ ਪੁੱਠੀ ਪੈਰੀ ਚਲਾ ਕੇ ਆਪਣੇ ਬੂਹੇ ਅੱਗੇ ਲਿਆ ਖੜੀ ਕਰਦਾ। ਹੁਣ ਦੇਖੋ ਇਸ ਵਿੱਚ ਦੱਸਿਆ ਕਿ ਹੀਰਾ ਲਾਲ ਜੋ ਹੈ ਉਹਨਾਂ ਫਲੈਟਾਂ ਦੇ ਅਖੀਰਲੀ ਮਤਲਬ ਰੋਅ ਦੇ ਵਿੱਚ ਹੀ ਰਹਿੰਦਾ ਸੀ। ਦੋ ਫਲੈਟਾਂ ਦੀਆਂ ਕਤਾਰਾਂ ਸਨ ਅਤੇ ਜਿਨ੍ਹਾਂ ਦੇ ਜੋ ਬੈਕ ਸਾਈਡ ਸਨ ਉਹ ਆਪਸ ਵਿੱਚ ਮਿਲਦੀਆਂ ਸਨ। ਉਹਦੇ ਵਿਚਕਾਰ ਇੱਕ ਛੋਟੀ ਜਿਹੀ ਗਲੀ ਸੀ ਜਿਸ ਨੂੰ ਸਰਵਿਸ ਲੇਨ ਆਖਦੇ ਸਨ। ਇਹਦੇ ਵਿੱਚ ਲੋਕ ਆ ਜੋ ਹਨ ਕੰਮ ਕਾਰ ਵਾਸਤੇ ਜੋ ਮਿਸਤਰਾਨੀ ਜੋ ਮਿਹਨਤ ਕਰਨ ਵਾਲੇ ਪੈਦਲ ਜਾਂਦੇ ਸਨ। ਕਹਿੰਦਾ ਉਸ ਬਾਲਕੋਨੀ ਵਿੱਚ ਖੜ੍ਹੇ ਹੁੰਦੇ, ਇਸੇ ਕਰਕੇ ਕਹਿੰਦੇ ਸਤੀਸ਼ ਦੇ ਜਿਹੜੇ ਮਕਾਨ ਦੀਆਂ 3 ਬਾਲਕੋਨੀਆਂ ਸਨ। ਸਰ ਲੋਕਾਂ ਨੂੰ ਤਾਂ ਦੋ ਦੋ ਬਾਲਕੋਨੀਆਂ ਮਿਲੀਆਂ ਪਰ ਇਹਦਾ ਘਰ ਜੋ ਐਂਡ 'ਤੇ ਸੀ ਇਸ ਕਰਕੇ ਇਸਨੂੰ ਤਿੰਨੋਂ ਪਾਸੇ ਜੋ ਹੈ ਬਾਲਕੋਨੀ ਮਿਲੀ ਹੋਈ ਸੀ। ਕਹਿੰਦਾ ਇੱਕ ਬਾਲਕੋਨੀ ਵਿੱਚ ਖੜ੍ਹੇ ਹੋ ਕੇ ਉਸਦਾ ਜਿਹੜਾ ਧਿਆਨ ਹੈ ਪੂਰਾ ਜੋ ਹੈ ਉਹ ਉਸਦਾ ਧਿਆਨ ਹੀਰਾ ਲਾਲ ਦੇ ਘਰ ਦੇ ਵਿੱਚ ਚਲਾ ਹੀ ਜਾਂਦਾ ਸੀ। ਅਤੇ ਉਹ ਵੇਖਦਾ ਕਿ ਹੀਰਾ ਲਾਲ ਸਵੇਰੇ ਉੱਠਦਾ ਔਰ ਥੋੜ੍ਹੀ ਜਿਹੀ ਦੂਰ ਉਸਦੇ ਮਤਲਬ ਫਲੈਟਾਂ ਦੇ ਨੇੜੇ ਹੀ ਕਿਸੇ ਨੇ ਆਪਣੇ ਫਲੈਟ ਦੇ ਵਿੱਚ ਇੱਕ ਦੁਕਾਨ ਖੋਲ੍ਹੀ ਹੋਈ ਸੀ ਅਤੇ ਉੱਥੋਂ ਤੱਕ ਜਾਣ ਵਾਸਤੇ ਵੀ ਉਹ ਕਾਰ ਦਾ ਪ੍ਰਯੋਗ ਕਰਦਾ। ਕਾਰ ਦੇ ਵਿੱਚ ਬੈਠਾ ਬੈਠਾ ਹੀ ਉਹ ਆਪਣੇ ਸਿਗਰਟ ਲੈਣ ਜਾਂਦਾ ਅਤੇ ਦੁਕਾਨ ਵਾਲਾ ਕਾਰ ਦੇ ਵਿੱਚ ਬੈਠੇ ਨੂੰ ਉਸਨੂੰ ਸਿਗਰਟ ਫੜਾ ਦਿੰਦਾ ਅਤੇ ਪੈਸੇ ਲੈ ਲੈਂਦਾ ਸੀ। ਇਸ ਤਰ੍ਹਾਂ ਉਹ ਕਹਿੰਦਾ ਕਾਰ ਨੂੰ ਪੁੱਠੀ ਪੈਰੀ ਚਲਾ ਕੇ ਹੀ ਆਪਣੇ ਬੂਹੇ ਅੱਗੇ ਲਿਆ ਖੜੀ ਕਰਦਾ ਸੀ। ਲੋਕ ਮੂੰਹ ਹਨੇਰੇ ਲੰਮੀਆਂ ਲੰਮੀਆਂ ਸੈਰਾਂ ਕਰਦੇ ਸਨ, ਦਿਨ ਨੂੰ ਕੰਮ ਧੰਦਿਆਂ ਦੇ ਵਿੱਚ ਲੰਮੇ ਲੰਮੇ ਪੰਧ ਮਾਰਦੇ ਸਨ ਅਤੇ ਇਹ ਆਦਮੀ ਸੀ ਕਿ 10 ਗਜ਼ ਦੀ ਦੂਰੀ ਤੋਂ ਕਾਰ ਵਿੱਚ ਸਿਗਰਟ ਖਰੀਦਣ ਜਾਂਦਾ ਸੀ। ਪਰ ਅਜਿਹਾ ਨਖਰਾ ਕਰਨ ਵਾਲਾ ਹੀਰਾ ਲਾਲ ਇਕੱਲਾ ਹੀ ਨਹੀਂ ਸੀ, ਉਹ ਹੋਰ ਕਿਸੇ ਨੂੰ ਵੀ 10 ਗਜ਼ ਦੂਰ ਜਾਣ ਦੀ ਲੋੜ ਪੈਂਦੀ ਤਾਂ ਉਹ ਸਕੂਟਰ ਨੂੰ ਕਿੱਕਾ ਮਾਰਨ ਲੱਗ ਪੈਂਦਾ। ਹੋਰ ਤਾਂ ਹੋਰ ਉਹਦੇ ਭਾਂਜੇ ਸਤੀਸ਼ ਨੇ ਵੀ ਕਿੰਨਾ ਹੀ ਨੇੜੇ ਜਾਣਾ ਹੁੰਦਾ, ਹੇਠਾਂ ਪੌੜੀਆਂ ਦੇ ਮੁੱਢ ਖਲੋਤਾ ਸਕੂਟਰ ਕੱਢ ਲੈਂਦਾ। ਅਗਲੇ ਸਟਾਪ ਤੱਕ ਜਾਣ ਵਾਲੇ ਲੋਕ ਬੱਸ ਦੀ ਉਡੀਕ ਵਿੱਚ ਉਸ ਨਾਲੋਂ ਕਈ ਗੁਣਾ ਵੱਧ ਸਮਾਂ ਖਲੋਤੇ ਉਬਾਸੀਆਂ ਲੈਂਦੇ ਰਹਿੰਦੇ, ਜਿੰਨਾ ਸਮਾਂ ਉਹਨਾਂ ਨੂੰ ਉੱਥੋਂ ਤੱਕ ਪੈਦਲ ਜਾਣ ਵਿੱਚ ਲੱਗਣਾ ਸੀ। ਉਸ ਦਿਨ ਤਾਂ ਉਹਨੇ ਇਸ ਵਰਤਾਰੇ ਦੀ ਹੱਦ ਹੀ ਦੇਖ ਲਈ ਕਿ ਜਿਸ ਦਿਨ ਨੇੜਲੇ ਛੋਟੇ ਪਾਰਕ ਦੀ ਥਾਂ ਕਿਸੇ ਵੱਡੇ ਪਾਰਕ ਵਿੱਚ ਸੈਰ ਕਰਨ ਦੀ ਇੱਛਾ ਨਾਲ ਉਹ ਸਤੀਸ਼ ਤੋਂ ਰਾਹ ਪੁੱਛ ਕੇ ਉੱਥੇ ਪੁੱਜਿਆ। ਪਾਰਕ ਦੇ ਬਾਹਰ ਕਾਰਾਂ ਸਕੂਟਰਾਂ ਦੀ ਅਥਾਹ ਭੀੜ ਸੀ। ਪਤਾ ਲੱਗਿਆ ਕਿ ਲੋਕ ਇਹਨਾਂ ਉੱਤੇ ਸਵਾਰ ਹੋ ਕੇ ਸੈਰ ਕਰਨ ਆਏ ਹਨ, ਭਾਵ ਕਿ ਉਸਨੂੰ
ਜੋ ਲੋਕਾਂ ਦੀ ਇਹ ਆਦਤ ਬਿਲਕੁਲ ਪਸੰਦ ਨਹੀਂ ਸੀ ਕਿ ਲੋਕ ਬਿਲਕੁਲ ਵੀ ਸ਼ਹਿਰਾਂ ਦੇ ਤੁਰਨਾ ਪਸੰਦ ਨਹੀਂ ਕਰਦੇ, ਥੋੜ੍ਹੀ ਜਿਹੀ ਦੂਰੀ ਲਈ ਵੀ ਆਪਣੇ ਸਕੂਟਰ ਮੋਟਰਸਾਈਕਲ ਕਾਰ ਦਾ ਪ੍ਰਯੋਗ ਕਰਦੇ ਹਨ। ਇੱਥੋਂ ਤੱਕ ਕਿ ਲੋਕ ਪਾਰਕਾਂ ਵਿੱਚ ਸੈਰ ਕਰਨ ਵਾਸਤੇ ਵੀ ਕਾਰਾਂ ਸਕੂਟਰਾਂ 'ਤੇ ਚੜ੍ਹ ਕੇ ਆਉਂਦੇ ਹਨ। ਇਹ ਸੁਣ ਕੇ ਉਹ ਬੜਾ ਹੈਰਾਨ ਹੁੰਦਾ ਹੈ। ਦੀਨਾ ਨਾਥ ਅਤੇ ਕੁਝ ਹੋਰ ਅਧਿਆਪਕਾਂ ਦਾ ਸਿੱਖਿਆ ਵਿਭਾਗ ਨਾਲ ਬਕਾਏ ਦਾ ਝਗੜਾ ਸੀ ਅਤੇ ਉਹ ਮਾਮਲਾ ਸੁਪਰੀਮ ਕੋਰਟ ਤੱਕ ਲੈ ਆਏ ਸਨ। ਬਾਕੀ ਸਾਰੇ ਰਾਤ ਦੀ ਗੱਡੀ ਵਾਪਸ ਹੋ ਗਏ, ਪਰ ਉਹ ਪਹਿਲਾਂ ਹੀ ਘਰ ਕੀਤੀ ਸਲਾਹ ਅਨੁਸਾਰ ਭਾਂਜੇ ਨੂੰ ਮਿਲਣ ਆ ਗਿਆ। ਸਤੀਚ ਅਤੇ ਸੁਦੇਸ਼ ਉਹਦੇ ਆਉਣ ਉੱਤੇ ਦਿਲੋਂ ਖੁਸ਼ ਸਨ। ਉਹ ਆਖਦੇ ਸਨ, ਆਰਾਮ ਨਾਲ ਮਹੀਨਾ ਦੋ ਮਹੀਨੇ ਰਹੋ, ਘਰ ਕਹਿ ਕੇ ਤਾਂ ਆਏ ਹੀ ਹੋ, ਫਿਰ ਵੀ ਚਿੱਠੀ ਪਾ ਦਿੰਦੇ ਹਾਂ। ਪੋਤਾ ਪੋਤੀ ਜਦੋਂ ਘਰ ਹੁੰਦੇ, ਦਾਦਾ ਜੀ ਦਾਦਾ ਜੀ ਕਰਕੇ ਉਹਨੂੰ ਰਜਾਈ ਰੱਖਦੇ ਅਤੇ ਜਦੋਂ ਉਹ ਨਹਾ ਧੋ ਕੇ ਵਰਦੀ ਪਾ ਕੇ ਤਿਆਰ ਹੋ ਕੇ ਸਕੂਲ ਜਾਂਦੇ ਤਾਂ ਦੀਨਾ ਨਾਥ ਨੂੰ ਬਹੁਤ ਪਿਆਰੇ ਲੱਗਦੇ। ਉਹ ਉਹਨਾਂ ਦੇ ਮੱਥੇ ਚੁੰਮਦਾ ਅਤੇ ਅਸੀਸਾਂ ਦਿੰਦਾ। ਹੁਣ ਕਹਿੰਦਾ ਉਸਦਾ ਆਪਣੇ ਭਾਂਜੇ ਦੇ ਘਰ ਦਾ ਹਾਲ ਦੱਸ ਰਿਹਾ ਹੈ ਕਿ ਉਹ ਇੱਥੇ ਕਿਉਂ ਆਇਆ ਸੀ ਆਪਣੇ ਸ਼ਹਿਰ ਦੇ ਵਿੱਚ, ਕਿ ਜੋ ਦੀਨਾ ਨਾਥ ਹੈ ਪੇਸ਼ੇ ਵਜੋਂ ਅਧਿਆਪਕ ਸੀ ਔਰ ਸੇਵਾ ਮੁਕਤ ਸੀ, ਭਾਵ ਰਿਟਾਇਰ ਸੀਗਾ, ਅਤੇ ਹੁਣ ਉਹਨਾਂ ਦਾ ਬਕਾਏ ਨੂੰ ਲੈ ਕੇ ਕੋਈ ਸਿੱਖਿਆ ਵਿਭਾਗ ਦੇ ਵਿੱਚ ਝਗੜਾ ਚੱਲ ਰਿਹਾ ਸੀ ਅਤੇ ਇਹ ਝਗੜਾ ਉਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਆਏ ਸਨ। ਇਸ ਕਰਕੇ ਸਾਰੇ ਰਲ ਕੇ ਸ਼ਹਿਰ ਆਏ ਸਨ। ਉਸ ਦੇ ਬਾਕੀ ਸਾਰੇ ਸਾਥੀ ਤਾਂ ਵਾਪਸ ਆਪਣੇ ਆਪਣੇ ਘਰਾਂ ਨੂੰ ਚਲੇ ਗਏ, ਪਰ ਜੋ ਦੀਨਾ ਨਾਥ ਹੈ ਉਹ ਪਹਿਲਾਂ ਹੀ ਮਿੱਥੇ ਹੋਏ ਪ੍ਰੋਗਰਾਮ ਦੇ ਅਨੁਸਾਰ ਉਹ ਆਪਣੇ ਭਾਂਜੇ ਕੋਲ ਆ ਜਾਂਦਾ ਹੈ ਅਤੇ ਉਸਦਾ ਭਾਂਜਾ ਅਤੇ ਉਸਦੇ ਭਾਂਜੇ ਦੀ ਵਹੁਟੀ ਸੁਦੇਸ਼ ਦੋਨੋਂ ਬਹੁਤ ਖੁਸ਼ ਹੁੰਦੇ ਹਨ ਅਤੇ ਉਸਨੂੰ ਮਹੀਨਾ ਦੋ ਮਹੀਨੇ ਇੱਥੇ ਠਹਿਰਨ ਵਾਸਤੇ ਕਹਿੰਦੇ ਹਨ। ਹੁਣ ਉਸਨੂੰ ਤੀਸਰੀ ਗੱਲ ਜੋ ਹੈ ਸ਼ਹਿਰਾਂ ਦੀ ਉਹ ਚੰਗੀ ਲੱਗਦੀ ਹੈ, ਜੋ ਸਕੂਨ ਦਿੰਦੀ ਸੀ ਉਸਨੂੰ। ਦੋ ਗੱਲਾਂ ਤਾਂ ਉਸਨੂੰ ਪਸੰਦ ਨਹੀਂ ਹਨ ਅਤੇ ਤੀਸਰੀ ਗੱਲ ਜਿਹੜੀ ਉਸਨੂੰ ਪਸੰਦ ਕਰਦੀ ਹੈ, ਹੁਣ ਅਸੀਂ ਉਸ 'ਤੇ ਆ ਰਹੇ ਹਾਂ, ਉਹ ਇਹ ਸੀ ਕਿ ਸਕੂਲ ਜਾਂਦੇ ਬੱਚੇ ਉਸਨੂੰ ਬਹੁਤ ਅੱਛੇ ਲੱਗਦੇ ਸਨ, ਕਿਉਂਕਿ ਆਪਣੇ ਘਰ ਦੀਆਂ ਮਜਬੂਰੀਆਂ ਕਾਰਨ ਦੀਨਾ ਨਾਥ ਜ਼ਿਆਦਾ ਪੜ੍ਹ ਲਿਖ ਨਹੀਂ ਸਕਿਆ ਸੀ ਅਤੇ ਇਸ ਕਰਕੇ ਹੁਣ ਉਸਨੂੰ ਇਹ ਬੜੀ ਉਸਦੀ ਮਨ ਦੀ ਇੱਛਾ ਸੀ ਕਿ ਹਰ ਇੱਕ ਬੱਚਾ ਜੋ ਹੈ ਚੰਗੀ ਸਿੱਖਿਆ ਪ੍ਰਾਪਤ ਕਰੇ। ਅਤੇ ਜਦੋਂ ਸਤੀਸ਼ ਦੇ ਜੋ ਬੱਚੇ ਸਨ ਵਰਦੀ ਪਾ ਕੇ ਸਕੂਲ ਜਾਂਦੇ ਤਾਂ ਉਸਨੂੰ ਬੜੇ ਸੋਹਣੇ ਲੱਗਦੇ ਸਨ। ਇਹੋ ਤੀਜੀ ਗੱਲ ਸੀ ਜਿਸ ਸਦਕਾ ਦੀਨਾ ਨਾਥ ਦਾ ਦਿਲ ਖਿੜ ਜਾਂਦਾ। ਪੋਤੇ ਪੋਤੀ ਦਾ ਸਕੂਲ ਜਾਣਾ ਹੀ ਨਹੀਂ, ਸਗੋਂ ਪੜ੍ਹਨ ਜਾਂਦੇ ਬੱਚਿਆਂ ਦੀਆਂ ਟੋਲੀਆਂ ਦਾ ਨਜ਼ਾਰਾ ਉਹਦੇ ਸੀਨੇ ਠੰਡ ਪਾ ਦਿੰਦਾ। ਸੇਵਾ ਮੁਕਤ ਹੋ ਕੇ ਵੀ ਦੀਨਾ ਨਾਥ ਨੇ ਡੂੰਘੇ ਸਵੇਰੇ ਉੱਠਣ ਲਈ ਆਪਣੀ ਆਦਤ ਨਹੀਂ ਛੱਡੀ ਸੀ। ਚੰਗੀ ਗੱਲ ਇਹ ਹੋਈ ਕਿ ਇੱਥੇ ਵੀ ਸਵਖਤੇ ਉੱਠਣ ਨਾਲ ਉਹਨੂੰ ਟੱਬਰ ਦੀ ਨੀਂਦ ਵਿੱਚ ਵਿਘਨ ਪੈਣ ਦਾ ਡਰ ਨਹੀਂ ਸੀ, ਭਾਵ ਕਿ ਸੁਦੇਸ਼ ਵੀ ਸਵੇਰੇ ਜਲਦੀ ਹੀ ਉੱਠਦੀ ਸੀ, ਇਸ ਕਰਕੇ ਉਸੇ ਜਲਦੀ ਉੱਠਣ ਦੀ ਆਦਤ ਨਾਲ ਕਿਸੇ ਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆ। ਸੁਦੇਸ਼ ਉਹ ਤੋਂ ਵੀ ਪਹਿਲਾਂ ਉੱਠ ਖਲੋਂਦੀ ਸੀ, ਉਹਨੇ ਸਤੀਸ਼ ਨੂੰ ਦਫ਼ਤਰ ਅਤੇ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਸੀ। ਦੀਨਾ ਨਾਥ ਮੂੰਹ ਧੋਂਦਾ, ਕੁਰਲੀ ਕਰਦਾ, ਅੱਖਾਂ ਵਿੱਚ ਠੰਡੇ ਪਾਣੀ ਦੇ ਛਿੱਟੇ ਮਾਰਦਾ ਅਤੇ ਕੁਝ ਦੂਰ ਬਣੇ ਹੋਏ ਪਾਰਕ ਵਿੱਚ ਸੈਰ ਲਈ ਨਿਕਲ ਜਾਂਦਾ ਅਤੇ ਜਦੋਂ ਉਹਨੂੰ ਲੱਗਦਾ ਕਿ ਉਹਦੇ ਪੈਰਾਂ ਨੇ ਉਨੀ ਵਾਟ ਕਰ ਲਈ ਹੋਵੇਗੀ ਜਿੰਨੀ ਉਹ ਨਹਿਰ ਦੀ ਪਟੜੀ ਜਾ ਕੇ ਘਰ ਆਉਂਦਾ ਸੀ ਤਾਂ ਉਹ ਵਾਪਸ ਤੁਰ ਪੈਂਦਾ। ਕਹਿੰਦਾ ਹੁਣ ਜਦੋਂ ਦੀਨਾ ਨਾਥ ਸੈਰ ਕਰਨ ਜਾਂਦਾ ਸੀ ਤਾਂ ਉਸਦੇ ਪੈਰਾਂ ਨੂੰ ਮਹਿਸੂਸ ਹੋ ਜਾਂਦਾ ਸੀ ਕਿ ਹੁਣ ਉਸਨੇ ਆਪਣੇ ਪਿੰਡ ਜਿੰਨੀ ਸੈਰ ਕਰ ਲਈ ਹੈ ਤਾਂ ਫਿਰ ਉਹ ਵਾਪਸ ਆ ਜਾਂਦਾ ਸੀ। ਬਾਲਕੋਨੀ ਵਿੱਚ ਬੈਠ ਕੇ ਦੀਨਾ ਨਾਥ ਚਾਹ ਪੀਣ ਲੱਗਦਾ ਤਾਂ ਪਿੱਠਾਂ 'ਤੇ ਪਿੱਛੇ ਬਸਤੇ ਲਟਕਾਈ ਬੱਚੇ ਘਰਾਂ ਤੋਂ ਨਿਕਲ ਪੈਂਦੇ। ਨਹਾਤੇ ਧੋਤੇ ਸਕੂਲੀ ਵਰਦੀ ਵਿੱਚ ਸਜੇ ਸਵਰੇ ਮੁੰਡੇ ਕੁੜੀਆਂ ਉਹਦੀਆਂ ਅੱਖਾਂ ਵਿੱਚ ਠੰਡ ਪਾ ਦਿੰਦੇ। ਦੀਨਾ ਨਾਥ ਨੂੰ ਸਾਰੀ ਉਮਰ ਇੱਕੋ ਝੋਰਾ ਰਿਹਾ ਸੀ ਕਿ ਉਹ ਇੱਛਾ ਅਨੁਸਾਰ ਉੱਚੀ ਤਾਲੀਮ ਪ੍ਰਾਪਤ ਨਹੀਂ ਸੀ ਕਰ ਸਕਿਆ। ਘਰ ਦੀ ਹਾਲਤ ਦੀ ਮੰਗ ਸੀ ਕਿ ਉਹ ਮੈਟ੍ਰਿਕ ਕਰਕੇ ਅਧਿਆਪਕ ਲੱਗ ਗਿਆ। ਪੰਜਾਬੀ ਭਾਸ਼ਾ ਦੇ ਅਧਿਆਪਕ ਦਾ OT ਦਾ ਕੋਰਸ ਵੀ ਉਹਨੇ ਮਗਰੋਂ ਨੌਕਰੀ ਕਰਦਿਆਂ ਹੀ ਕੀਤਾ ਸੀ। ਸਨਦ ਉਸ ਕੋਲ ਮੈਟ੍ਰਿਕ ਦੀ ਹੀ ਰਹਿ ਗਈ ਸੀ। ਸਨਦ ਕਿਸ ਨੂੰ ਕਿਹਾ ਜਾਂਦਾ ਹੈ? ਸਨਦ ਮਤਲਬ ਕਿ ਜੋ ਤੁਸੀਂ 10th ਪਾਸ ਕਰਦੇ ਹੋ ਜਾਂ 12th ਪਾਸ ਕਰਦੇ ਹੋ ਤਾਂ ਤੁਹਾਨੂੰ ਦੋ ਦੋ ਮਾਰਕਸ਼ੀਟ ਮਿਲਦੇ ਹਨ, ਦੋ ਸਰਟੀਫਿਕੇਟ ਮਿਲਦੇ ਹਨ। ਇੱਕ ਤਾਂ ਜਿਹਦੇ ਵਿੱਚ ਜੋ ਹੈ ਮਾਰਕ ਲਿਖੇ ਹੁੰਦੇ, ਤੁਹਾਡੇ ਨੰਬਰ ਲਿਖੇ ਹੁੰਦੇ ਹਨ, ਅਤੇ ਦੂਸਰੇ ਦੇ ਵਿੱਚ ਉਹਨੇ ਤੁਹਾਡੀ ਡੇਟ ਆਫ ਬਰਥ ਵਗੈਰਾ ਡਿਟੇਲ ਸਾਰੀ ਦਿੱਤੀ ਹੁੰਦੀ ਹੈ, ਅਤੇ ਇਸ ਨੂੰ ਸਨਦ ਕਿਹਾ ਜਾਂਦਾ ਹੈ। ਹੁਣ ਦੀਨਾ ਨਾਥ ਨੇ ਇੱਕ ਹੀ ਕਲਾਸ
ਪਾਸ ਕੀਤੀ ਸੀ 10th ਦੀ, ਇਸ ਕਰਕੇ ਉਸ ਕੋਲ ਇੱਕ ਹੀ ਸੰਦ ਸੀ। ਨਦੀਨਾ ਨਾਲ ਜੋ ਹੈ ਉਹ ਪੜ੍ਹਾਈ ਪ੍ਰਾਪਤ ਨਹੀਂ ਕਰ ਸਕਿਆ ਜੋ ਉਹ ਚਾਹੁੰਦਾ ਸੀ, ਕਿਉਂਕਿ ਉਸਦੇ ਘਰ ਦੇ ਹਾਲਾਤ ਕੁਝ ਅਜਿਹੇ ਸਨ ਅਤੇ ਉਸਨੇ 10th ਪਾਸ ਕਰਕੇ ਹੀ ਨੌਕਰੀ ਸ਼ੁਰੂ ਕਰ ਦਿੱਤੀ ਸੀ। ਉਸ ਪਿੱਛੋਂ ਉਹ ਜੋ ਕੁਝ ਵੀ ਪੜ੍ਹਿਆ ਉਹ ਆਪਣੀ ਲਗਨ ਸਦਕਾ ਹੀ ਪੜ੍ਹਿਆ। ਉਹ ਵਿੱਦਿਆ ਨੂੰ ਤੀਜਾ ਨੇਤਰ ਮੰਨਣ ਵਾਲਿਆਂ ਵਿੱਚੋਂ ਸੀ। ਆਪਣੇ ਸਾਰੇ ਅਧਿਆਪਨ ਕਾਲ ਦੌਰਾਨ ਉਹਦਾ ਯਤਨ ਰਿਹਾ ਕਿ ਉਹਦੇ ਵੱਧ ਤੋਂ ਵੱਧ ਵਿਦਿਆਰਥੀਆਂ ਦਾ ਇਹ ਤੀਜਾ ਨੇਤਰ ਜਾਗ੍ਰਿਤ ਹੋ ਸਕੇ। ਕੇਵਲ ਉਹਦੇ ਵਿਦਿਆਰਥੀਆਂ ਨੂੰ ਹੀ ਨਹੀਂ, ਵਿੱਦਿਆ ਦਾ ਤੀਜਾ ਨੇਤਰ ਤਾਂ ਸਭ ਨੂੰ ਪ੍ਰਾਪਤ ਹੋਣਾ ਚਾਹੀਦਾ ਹੈ। ਪਰ ਉਸ ਸਮੇਂ ਪਿੰਡਾਂ ਦੇ ਵਿੱਚ ਤਾਂ ਸਕੂਲ ਹੀ ਨਹੀਂ ਸਨ, ਕੁੜੀਆਂ ਨੂੰ ਪੜ੍ਹਾਉਣ ਦਾ ਤਾਂ ਅਜੇ ਰਿਵਾਜ਼ ਵੀ ਨਹੀਂ ਪਿਆ ਸੀ। ਗਿਣਤੀ ਦੇ ਜਿਹੜੇ ਮੁੰਡੇ ਪਿੰਡਾਂ ਦੇ ਵਿੱਚੋਂ ਪ੍ਰਾਇਮਰੀ ਪਾਸ ਕਰਕੇ ਸ਼ਹਿਰਾਂ ਦੇ ਸਕੂਲਾਂ ਵਿੱਚ ਦਾਖਲ ਹੋ ਜਾਂਦੇ, ਇੱਕ ਇੱਕ ਕਰਕੇ ਕਿਰਦੇ ਰਹਿੰਦੇ। ਕੋਈ ਕਰਮਾਂ ਵਾਲਾ ਹੀ 10th ਤੋਂ ਪਾਰ ਹੁੰਦਾ ਸੀ। ਕਿਰਦੇ ਰਹਿੰਦੇ ਭਾਵ ਕਿ ਹੌਲੀ ਹੌਲੀ ਪੜ੍ਹਾਈ ਛੱਡਦੇ ਰਹਿੰਦੇ, ਕਿਉਂਕਿ ਪਿੰਡਾਂ ਦੇ ਜੀਵਨ, ਲੋਕਾਂ ਦਾ ਜੋ ਜੀਵਨ ਹੈ ਉਹ ਬਹੁਤ ਜ਼ਿਆਦਾ ਖੁਸ਼ਹਾਲ ਨਹੀਂ ਹੁੰਦਾ ਸੀਗਾ ਅਤੇ ਆਰਥਿਕ ਮਜਬੂਰੀਆਂ ਦੇ ਕਾਰਨ ਉਹਨਾਂ ਨੂੰ ਆਪਣੀ ਪੜ੍ਹਾਈ ਵਿੱਚ ਛੱਡਣੀ ਹੀ ਪੈਂਦੀ ਸਨ। ਪ੍ਰਾਇਮਰੀ ਪਾਸ ਕਰਕੇ ਤਾਂ ਜਦੋਂ ਉਹ ਅਗਲੇ ਉੱਚ ਵਿੱਦਿਆ ਲਈ ਜਾਂ ਮਿਡਲ ਸ਼੍ਰੇਣੀ ਵਾਸਤੇ ਵਿੱਦਿਆ ਪ੍ਰਾਪਤ ਕਰਨ ਲਈ ਸ਼ਹਿਰਾਂ ਦੇ ਵਿੱਚ ਜਾਂਦੇ ਸਨ ਤਾਂ ਉਹ ਹੌਲੀ ਹੌਲੀ ਕਰਕੇ ਆਪਣੀ ਪੜ੍ਹਾਈ ਛੱਡਦੇ ਰਹਿੰਦੇ ਸਨ। ਕਹਿੰਦਾ ਉਸ ਨੂੰ ਆਪਣਾ ਜਮਾਤੀ ਮੁਕੰਦ ਯਾਦ ਆਇਆ। ਜੇ ਸਕੂਲ ਦਾ ਕੰਮ ਨਾ ਕੀਤਾ ਹੁੰਦਾ ਤਾਂ ਉਹ ਇੱਧਰ ਉੱਧਰ ਭੌਂਦਾ ਰਹਿੰਦਾ ਜਾਂ ਨਹਿਰ ਕੇ ਕਿਨਾਰੇ ਸੌ ਜਾਂਦਾ। ਦੁਪਹਿਰ ਢਲੀ ਤੋਂ ਉਹ ਪੌਣੇ ਵਿੱਚ ਬੰਨੀ ਹੋਈ ਚੂਰੀ ਖਾਂਦਾ ਅਤੇ ਸਕੂਲੋਂ ਪੜ੍ਹ ਕੇ ਆਇਆ ਵਾਂਗ ਬਾਕੀ ਮੁੰਡਿਆਂ ਦੇ ਨਾਲ ਹੀ ਘਰ ਪਹੁੰਚ ਜਾਂਦਾ। ਹੌਲੀ ਹੌਲੀ ਅਜਿਹੇ ਦਿਨਾਂ ਦੀ ਗਿਣਤੀ ਵਧਦੀ ਗਈ ਅਤੇ ਸਕੂਲ ਜਾਣ ਦੇ ਦਿਨ ਘੱਟਦੇ ਗਏ। ਆਖਰ ਨਾ ਕੱਟਿਆ ਗਿਆ ਅਤੇ ਉਹਦੇ ਘਰਦਿਆਂ ਦੀ ਕੁਝ ਦਿਨਾਂ ਦੀ ਕੂਰ ਕੱਪ ਅਤੇ ਫਿੱਟ ਲਾਣਤ ਮਗਰੋਂ ਪੜ੍ਹਾਈ ਦੇ ਇਸ ਜੰਜਾਲ ਤੋਂ ਮੁਕਤ ਹੋ ਗਿਆ। ਪਰ ਮਗਰੋਂ ਪੂਰਾ ਜੀਵਨ ਗਰੀਬੀ ਦੇ ਹਨੇਰੇ ਵਿੱਚ ਭਟਕਦਾ ਰਿਹਾ ਅਤੇ ਖੁੰਝਾਏ ਹੋਏ ਮੌਕੇ ਨੂੰ ਪਛਤਾਉਂਦਾ ਰਿਹਾ। ਮਤਲਬ ਕਿ ਹੁਣ ਦਿਨਾਨਾਤਮਿਕ ਆਪਣੇ ਦੋਸਤ ਦੀ ਘਟਨਾ ਯਾਦ ਆਉਂਦੀ ਹੈ ਜੋ ਉਸਦਾ ਬਚਪਨ ਦਾ ਸੀ, ਦੋਸਤ ਸੀ ਮੁਕੰਦ। ਮੁਕੰਦ ਜੋ ਹੈ ਜਦੋਂ ਸਕੂਲ ਦਾ ਕਹਿੰਦਾ ਕੰਮ ਨਹੀਂ ਕਰਦਾ ਸੀ ਤਾਂ ਸਕੂਲ ਜਾਈ ਨਹੀਂ ਜਾਂਦਾ ਸੀ, ਸਗੋਂ ਬਾਹਰ ਰਹਿ ਕੇ ਹੀ ਆਪਣਾ ਸਮਾਂ ਪਾਸ ਕਰਦਾ ਸੀ ਅਤੇ ਜਦੋਂ ਸਕੂਲ ਦਾ ਟਾਈਮ ਹੁੰਦਾ ਖਤਮ ਹੁੰਦਾ ਤਾਂ ਉਹ ਵਾਪਸ ਘਰ ਚਲਾ ਜਾਂਦਾ ਸੀ। ਕਹਿੰਦਾ ਜਦੋਂ ਇਹ ਸਾਨੂੰ ਇੱਕ ਵਾਰੀ ਕਿਸੇ ਮਾੜੀ ਚੀਜ਼ ਦੀ ਆਦਤ ਪੈ ਜਾਂਦੀ ਹੈ ਤਾਂ ਫਿਰ ਅਸੀਂ ਵਾਰ ਵਾਰ ਉਹੀ ਕੰਮ ਕਰਦੇ ਹਾਂ, ਅਤੇ ਮੁਕੰਦ ਨੇ ਵੀ ਉਹੀ ਕੀਤਾ। ਰੈਗੂਲਰ ਕੰਮ ਉਸਨੇ ਕਰਨਾ ਛੱਡ ਦਿੱਤਾ ਅਤੇ ਡੇਲੀ ਸਕੂਲ ਤੋਂ ਬਾਹਰ ਰਹਿਣ ਲੱਗ ਪਿਆ ਅਤੇ ਜਦੋਂ ਅਟੈਂਡੈਂਸ ਜੋ ਹੈ ਬਿਲਕੁਲ ਘੱਟ ਹੋ ਗਈ ਤਾਂ ਸਕੂਲ ਦੇ ਵਿੱਚੋਂ ਉਸਦਾ ਨਾਮ ਕੱਟਿਆ ਗਿਆ। ਅਤੇ ਨਾਮ ਕੱਟਣ ਦੇ ਨਾਲ ਕੀ ਹੁੰਦਾ ਹੈ ਕਿ ਘਰੋਂ ਉਸਨੂੰ ਬਹੁਤ ਡਾਂਟ ਪੈਂਦੀ ਹੈ, ਪਰ ਕੁਝ ਸਮੇਂ ਦੀ ਡਾਂਟ ਤੋਂ ਬਾਅਦ ਕਹਿੰਦਾ ਉਹ ਪੜ੍ਹਾਈ ਤੋਂ ਉਸਦਾ ਪਿੱਛਾ ਛੁੱਟ ਗਿਆ, ਉਸਨੇ ਪੜ੍ਹਾਈ ਆਪਣੀ ਛੱਡ ਦਿੱਤੀ। ਕਹਿੰਦਾ ਬੇਸ਼ੱਕ ਹੁਣ ਉਸਨੇ ਪੜ੍ਹਾਈ ਛੱਡ ਦਿੱਤੀ ਪਰ ਉਹ ਹੁਣ ਉਸਦਾ ਜਿਹੜਾ ਸਾਰਾ ਜੀਵਨ ਹੈ ਉਹ ਗਰੀਬੀ ਦੇ ਵਿੱਚ ਹੀ ਨਿਕਲਦਾ ਹੈ, ਕਿਉਂਕਿ ਉਹ ਚੰਗੀ ਸਿੱਖਿਆ ਨਹੀਂ ਹੋਣ ਦੇ ਕਾਰਨ ਉਹ ਕੋਈ ਅੱਛੀ ਨੌਕਰੀ ਪ੍ਰਾਪਤ ਨਹੀਂ ਕਰ ਸਕਿਆ, ਜਿਸ ਕਰਕੇ ਉਸਦਾ ਜੋ ਸਾਰਾ ਜੀਵਨ ਹੈ ਉਹ ਹਨੇਰੇ ਦੇ ਵਿੱਚ ਹੀ ਗੁਜ਼ਰਦਾ ਹੈ। ਬਾਲਕੋਨੀ ਦੇ ਵਿੱਚ ਬੈਠਿਆਂ ਹਰ ਬੱਚੇ ਨੂੰ ਸਕੂਲ ਜਾਂਦਾ ਦੇਖ ਕੇ ਉਹਨੂੰ ਆਪਣੀ ਰੀਝ ਪੂਰੀ ਹੋ ਰਹੀ ਮਹਿਸੂਸ ਹੁੰਦੀ ਹੈ। ਉਹ ਆਪਣੇ ਵੇਲੇ ਸਕੂਲ ਵਿੱਚ ਮਿਲੇ ਬੱਚਿਆਂ ਨੂੰ ਪੜ੍ਹਾਉਣ ਤੱਕ ਹੀ ਸੀਮਤ ਨਹੀਂ ਸੀ ਰਿਹਾ, ਉਹ ਹੋਰ ਲੋਕਾਂ ਨੂੰ ਵੀ ਪ੍ਰੇਰਦਾ ਸੀ ਕਿ ਬੱਚਿਆਂ ਨੂੰ ਸਕੂਲ ਭੇਜਣ। ਆਪਣੇ ਪਿੰਡ ਵਾਸੀਆਂ ਨੂੰ ਸਕੂਲ ਉਸਾਰਨ ਲਈ ਪ੍ਰੇਰਨ ਵਾਲਾ ਦੀਨਾਨਾਥ ਹੀ ਸੀ ਅਤੇ ਫਿਰ ਸਕੂਲ ਖੁਲਵਾਉਣ ਲਈ ਸਰਕਾਰੀ ਦਫ਼ਤਰਾਂ ਦੀ ਖਾਕ ਵੀ ਸਭ ਤੋਂ ਵੱਧ ਉਸਨੇ ਹੀ ਛਾਣੀ। ਪਰ ਸਕੂਲ ਹੋਣ ਦੇ ਬਾਵਜੂਦ ਵੀ ਉੱਥੇ ਬੱਚਿਆਂ ਦੀ ਪੜ੍ਹਾਈ ਦਾ ਰਾਹ ਅਜੇ ਵੀ ਰਾਹ ਵਿੱਚ ਅਜੇ ਵੀ ਅਨੇਕ ਰੁਕਾਵਟਾਂ ਸਨ। ਇਹਨਾਂ ਫਲੈਟਾਂ ਦਾ ਇੱਕ ਵੀ ਬੱਚਾ ਅਜਿਹਾ ਨਹੀਂ ਸੀ ਜੋ ਸਕੂਲ ਨਾ ਜਾਂਦਾ ਹੋਵੇ। ਦੀਨਾਨਾਥ ਮਨ ਦੀਆਂ ਅੱਖਾਂ ਨਾਲ ਦੇਖਦਾ ਹੈ ਕਿ ਸਰਸਵਤੀ ਆਪਣੇ ਹੱਥੀਂ ਮੋਰ ਖੰਭਾਂ ਨਾਲ ਇਹਨਾਂ ਬੱਚਿਆਂ ਦੇ ਮਸਤਕਾਂ ਉੱਤੇ ਤੀਜਾ ਨੇਤਰ ਉਲੀਕ ਰਹੀ ਹੈ। ਭਾਵ ਕਿ ਕਹਿੰਦਾ ਦੇਖਦਾ ਹੈ ਕਿ ਸ਼ਹਿਰਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਤਾਲੀਮ ਪ੍ਰਾਪਤ ਹੋ ਰਹੀ ਹੈ, ਸਾਰੇ ਬੱਚੇ ਸਕੂਲ ਜਾ ਰਹੇ ਹਨ, ਤਾਂ ਉਸਨੂੰ ਬੜਾ ਅੱਛਾ ਲੱਗਦਾ। ਉਸਨੂੰ ਇਸ ਤਰ੍ਹਾਂ ਜਾਪਦਾ ਕਿ ਸਰਸਵਤੀ ਆਪਣੇ ਹੱਥਾਂ ਨਾਲ ਇਹਨਾਂ ਵਿਦਿਆਰਥੀਆਂ ਦੇ ਉੱਤੇ ਤੀਜਾ ਨੇਤਰ ਜੋ ਹੈ ਬਣਾ ਰਹੀ ਹੈ ਹੌਲੀ ਹੌਲੀ, ਕਿਉਂਕਿ ਦੀਨਾਨਾਥ ਪੜ੍ਹਾਈ ਨੂੰ
ਤੀਜਾ ਨੇਤਰ ਮੰਨਦਾ ਸੀ ਮਨੁੱਖ ਦਾ ਕਿ ਜੇ ਪੜ੍ਹਨ ਲਿਖਣ ਦੇ ਨਾਲ ਹੀ ਇਹ ਤੀਜਾ ਨੇਤਰ ਜੋ ਹੈ ਖੁੱਲ੍ਹਦਾ ਹੈ। ਇਸ ਤਰ੍ਹਾਂ ਹੁਣ ਇਹ ਤਿੰਨਾਂ ਗੱਲਾਂ ਸਾਡੇ ਸਾਹਮਣੇ ਆ ਚੁੱਕੀਆਂ ਹਨ ਕਿ ਇੱਕ ਫਲੈਟਾਂ ਦਾ ਜੀਵਨ, ਦੂਸਰਾ ਹੀਰਾ ਲਾਲ ਦੀ ਆਦਤ, ਔਰ ਤੀਸਰਾ ਜੋ ਸਕੂਲ ਜਾਂਦੇ ਬੱਚਿਆਂ ਨੂੰ ਵੇਖਦਾ ਸੀ ਤਾਂ ਉਸਨੂੰ ਬਹੁਤ ਹੀ ਚੰਗਾ ਲੱਗਦਾ ਸੀ। ਇਹ ਜੋ ਤਿੰਨੇ ਗੱਲਾਂ ਹਨ ਇਹ ਅਸੀਂ ਹੁਣ ਕਰ ਲਈਆਂ ਹਨ ਅਤੇ ਇਸ ਤੋਂ ਅੱਗੇ ਦੀ ਕਹਾਣੀ ਜੋ ਹੈ ਅਸੀਂ ਅਗਲੀ ਕਲਾਸ ਵਿੱਚ ਕਰਾਂਗੇ ਕਿਉਂਕਿ ਜੋ ਵੀਡੀਓ ਹੈ ਕਾਫੀ ਲੰਬੀ ਹੋ ਜਾਏਗੀ। ਅਤੇ ਇਸ ਦੇ ਨਾਲ ਜੋ ਅਸਾਈਨਮੈਂਟ ਹਨ ਕਰਕੇ ਭੇਜਣ ਦੀ ਕਿਰਪਾਲਤਾ ਕਰੋ। ਧੰਨਵਾਦ।